परमेश्वर जी ने इन्हां संभाल के रखिया, सट चोट तो बचाया है। अज बिल्कुल परमेश्वर की हजूरी विच सही खड़े ने, इसलिए परमेश्वर का दिल तो धन्यवाद कर दे। चंडीगढ़ पहुंच गई और सिस्टर दस दे ने कि मैं सोच रही थी कि मैं कोई भी गलती नहीं की, मेरे नाल इस तरह क्यों होया। जो इन्होंने सारी गल प्रॉफिट जी तुहाडे नाल शेयर की, प्रार्थना की और वर्ड नूं डिक्लेयर किया कि तुहाडे उत्ते कोई भी एक्शन नहीं होएगा, उल्टा वो तुहाडे कोलों माफी मांग के जाएंगे। फिर प्रॉफिट जी उन्हें मतलब कि मेरे डॉक्टर जिहड़े सीगे, मेरे अफसर एस एम होनी, उन्होंने कहा कि तुहाडी मेल नहीं जाएगी क्योंकि एलीगेशन कोई साबित नहीं हो रहा। तो जिन्होंने मेरी शिकायत की थी, मैं परमेश्वर से प्रभु फिर प्रॉफिट जी ते जो वर्ड से मैं रिसीव किया। मैं क्यों मैं क्या कि ये प्रॉफिट जी ने वर्ड दिते आ, परमेश्वर ने दिते आ। मैं क्या कि वाकई शैतान शर्मिंदा होएगा। फिर प्रॉफिट जी दो दिन बाद जिन्हें मेरी शिकायत कराई थी, मेरा स्टाफ का बंदा सी, उन्हें वचन शेयर कर दी हुई सी, तो वो मेरा एक्सीडेंट होया तो मेरा पता लैन आया, कहता सरता जी बहुत माड़ी हुई ताड़े ना, तो की कहता मैं पता नहीं कि एक्सीडेंट हो गया, मैं पता लैन आया। तो मैं फिर कह मैं कोई नहीं बिल्कुल ठीक है। मैं फिर कह रहे कि सॉरी मैं उदन पता नहीं सी कि मैं की हो गया सी, मैं ताड़ी शिकायत करवाती तो इसलिए मैं सॉरी फील करदा। पर तुसी किद्दां दे हो, मैं मतलब कि शिकायत भी ताड़ी करवाई, तुसी मैनूं कुछ नहीं किया। मैं कह कि कोई गल नहीं, परमेश्वर तुहानूं होर भी आशीष देवे। कहिंदे कि तुसी मतलब कि मसीह किद्दां दे हो कि हरेक नूं भी माफ़ कर दिंदे हो। कहिंदे सारे मसीह होने चाहीदे आ। मैं परमेश्वर का धन्नवाद करदी हां कि शिकायत सिर्फ परमेश्वर की महिमा वास्ते होई सी। ਮੈਂਸ਼ਨ ਨਹੀਂ ਕੀਤਾ ਇਹਨਾਂ ਨੇ, ਦੱਸਿਆ ਨਹੀਂ। ਐਕਚੁਅਲੀ ਇਹ ਡੇਲੀ ਪ੍ਰੇਅਰ ਆ ਰਹੇ ਸੀਗੇ ਔਰ ਉਹਨਾਂ ਦੇ ਜਦੋਂ ਉਸ ਟਾਈਮ 3 ਵਜੇ ਆ ਰਹੀ ਸੀ, ਮੈਂ 3:30 ਮਤਲਬ ਪਹੁੰਚਦੀ ਸੀ 3 ਵਜੇ ਤੋਰੀ ਦਾ ਸਵੇਰ ਦੇ ਬੰਕ ਕੋੜੇ 3 ਵਜੇ ਚਰਚ ਆ ਰਹੀ ਸੀ ਉਹ ਥਲੇ ਤੋਂ ਨੰਦਨ ਪਹੁੰਚ ਮੇਰੇ ਜਦੋਂ ਮੈਂ ਪ੍ਰੇਅਰ ਮਤਲਬ ਜਦੋਂ ਆਉਣਾ ਸ਼ੁਰੂ ਕੀਤਾ, ਅਚਾਨਕ ਮੈਂ ਸ਼ਾਮ ਨੂੰ ਜਾ ਰਹੀ ਸੀ ਆਪਣੇ ਹਸਬੰਡ ਨਾਲ ਥੋੜਾ ਸਮਾਨ ਲੈਣ, ਮਤਲਬ ਕੋਈ ਵੀ ਰਾਹ ਇਦਾਂ ਦਾ ਨਹੀਂ ਸੀ, ਪਰ ਪਤਾ ਨਹੀਂ ਕਿੱਥੋਂ ਕੋਈ ਲੋਹੇ ਦਾ ਖੰਭਾ ਸੀ, ਉਹ ਮੇਰੇ ਗਿੱਟੇ 'ਚ ਆ ਕੇ ਮਤਲਬ ਚੱਪਣੀ 'ਚ ਆ ਕੇ ਵੱਜ ਗਿਆ। ਤੁਹਾਨੂੰ ਕੀ ਡਿਕਲੇਅਰ ਕਰ ਰਹੇ, ਜਦੋਂ ਤੁਸੀਂ ਪ੍ਰਭੂ 'ਚ ਵਧਣਾ ਆ, ਸ਼ੈਤਾਨ ਨੇ ਤੁਹਾਡੇ ਰਾਸਤੇ ਵਿੱਚ ਰੁਕਾਵਟਾਂ ਖੜੀਆਂ, ਪਰ ਤੁਸੀਂ ਰੁਕਣਾ ਨਹੀਂ, ਡਰਨਾ ਨਹੀਂ, ਘਬਰਾਉਣਾ ਨਹੀਂ, ਪ੍ਰਭੂ ਤੁਹਾਡੇ ਨਾਲ ਹੈ। ਫਿਰ ਵੀ ਪ੍ਰੋਫਟ ਜੀ ਮੈਂ ਮੇਰੀ ਲੱਤ 'ਚ ਇੰਨਾ ਮਤਲਬ ਫ੍ਰੈਕਚਰ ਹੋ ਗਿਆ ਸੀ, ਪਰ ਫਿਰ ਵੀ ਮੈਂ ਮਤਲਬ ਚਰਚ ਆਪਣਾ ਜਿਹੜਾ 3 ਵਜੇ ਮੀਟਿੰਗ ਜਿਹੜੀ ਪ੍ਰਾਰਥਨਾ ਸੀ ਮੈਂ ਕੰਟੀਨਿਊ ਆਉਂਦੀ ਰਹੀ। ਮੈਂ ਤੁਰ ਕੇ ਆਉਣਾ, ਮੈਨੂੰ ਫੜ ਕੇ ਲਿਆਉਣਾ, ਪਰ ਮੈਂ ਪ੍ਰੇਅਰ ਦੇ ਜਿਹੜੇ 2 ਘੰਟੇ ਆਪਣੇ ਕਰਕੇ ਜਾਂਦੀ ਰਹੀ ਹਾਂ। ਫਿਰ 2 ਦਿਨ ਬਾਅਦ ਐਕਸਰੇ ਕਰਾਏ ਆ, ਅਤੇ ਦੋ ਦਿਨ ਵਿੱਚ ਆ ਗਿਆ ਫ੍ਰੈਕਚਰ, ਉਹ ਕਹਿੰਦੇ ਪਲਸਟਰ ਲਾਉਣਾ ਪੈਣਾ। ਮੈਂ ਤੁਹਾਨੂੰ ਦੱਸਿਆ, ਕਹਿੰਦੇ ਤੁਸੀਂ ਬਿਲਕੁਲ ਠੀਕ ਆ, ਕੁਝ ਨਹੀਂ ਆ। ਮੈਂ ਪਲਸਟਰ ਨਹੀਂ ਲਾਇਆ, ਫਿਰ ਮੇਰੀ ਥੈਰੇਪੀ ਹੁੰਦੀ ਰਹੀ। ਮਤਲਬ ਕਿ ਪਰਮੇਸ਼ੁਰ ਨੇ ਮੈਨੂੰ ਮਤਲਬ ਜਿੱਥੇ ਪਲਸਟਰ ਲੈਣਾ ਸੀ ਪਰਮੇਸ਼ੁਰ ਨੇ ਵੈਸੇ ਮੈਨੂੰ ਠੀਕ ਕਰ ਦਿੱਤਾ। ਮੈਂ ਪਰਮੇਸ਼ੁਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਕੁਛ ਇਸ਼ੂ ਕਰਦੇ ਆ ਕੋਈ ਵੀ ਚੀਜ਼, ਇਹਨਾਂ ਦੀ ਹੈਗੀ ਟੈਸਟ ਮੈਨੀ ਕਿ
शीट एग्जाम्स ने इन्हों की जो डेट शीट वो 1 सितंबर तो आ चुकी सी और इन्हों का हजे सिलेबस भी रहा काफ़ी उन्होंने कोई तैयारी नहीं सी एग्जाम्स वास्ते और ये डेली प्रार्थना कर रहे थे और अपनी क्लास में भी अपने फ्रेंड्स को डिक्लेयर कर रहे थे कि मेरा खुदावंद इस डेट शीट को चेंज कर सकता और वो इनके फ्रेंड्स जड़े नॉन बिलीवर वो हंस रहे थे कहते इस तरह थोड़ी हो सकता एक बार जो उतो उपरों डेट शीट बन के आ गई वो चेंज नहीं होंगी और ये दस रहे थे कहते कि होएगी मेरा खुदावंद कर सकता और ये डेली जो प्रार्थना होंगी ब्रोकर जी उत्थे आके प्रेयर कर रहे थे और उस बाद की होया उस बाद मैं प्रेयर की कि परमेश्वर जो डेट आ पोस्टपोन हो जाए मैं डेट भी डिक्लेयर की कि परमेश्वर 10 तारीख तो बाद ही एग्जाम हो ते उस तरह होया मंडे नू डेट शीट आई 11 सितंबर प्रॉपर जी सिस्टर शिवानी इन्हों की भी सेम गवाही डेली प्रेयर दे रही है कि इन्हों के ब्रदर नू बहुत ज़्यादा फीवर हो गया सीगा और इन्हों के ब्रदर ने बहुत सारिया मेडिसिन खादिया पर आराम नहीं सी आ रहा सिस्टर जी दसदे ने कि मैं अपने ब्रदर नू कहिंदी सी कि तू सुस्त क्यों आ तू गल कर मेरे नाल बोल ते सिस्टर दसदे कि मेरा ब्रदर मैनू कहिंदा सी कि मेरा दिल नहीं करदा गल करन दे लई ते सिस्टर ने दस्या कि मैं बोध दे नाल अपने ब्रदर दे लई डेली 4 तो 5 परमेश्वर दे घर दे विच आउंदे ने शाम नू इस विषय ते प्रेयर कीती और सिस्टर दसदे कि जिद्दे ही मैं जाके उन्हूं देखिया ते मेरा ब्रदर बिल्कुल नॉर्मल हो चुकिया सी उहदा बुखार अज बिल्कुल टुट चुका है और कोई मेडिसिन नहीं खांदा बिल्कुल ठीक है इस चंगियाई दे लई परमेश्वर दा दिल तो धन्नवाद करदे ने पिछले 3 महीनों तो इन्हों लगातार खांसी आ रही थी और इन्होंने लगातार तुहाडे कोलों प्रार्थना करवाई हुण ब्रदर जी दसदे ने कि मैं बिलकुल खांसी तो बिल्कुल आजाद हो चुका है मैनूं हुण कोई खांसी नहीं आउंदी इस वड्डी चंगियाई दे लई ए परमेश्वर दा दिल तो धन्नवाद कर दिंदे ओ मेरे यीशु जी दे जोर दी क्या बात है हालेलुया हालेलुया खुदावंद दी तारीफ करें दे जोर ने मतलब जोर ने और जोर से तो ढेर बढ़िया तैयार हो गए देख लो नोट पे जाकर सिस्टर होने की गवाही आ कि परमेश्वर ने किस तरह इन्होंने सारे कर्जे तो आजाद किया और मैं विश्वास कर रहा जब तुम गवाही ध्यान न सुनोगे तो परमेश्वर तुम भी आजाद करेगा हालेलुया सिस्टर बलजीत कपूरथला तो यह अपनी गवाही दे रहे हैं कि पिछले हफ्ते इन्होंने बैप्टाइज लिया वा थोड़ा चिर होया चर्च में आंदियां नू जीसस क्राइस्ट मिनिस्ट्री में आंदियां नू और इन्हों के सर पर काफ़ी कर्जा सी और इन्होंने पिछले दिनों में एक गड्डी लई सी भार वाली जो अज भी इस जगह पर है और उसकी किश्त सी 11,000 रुपया और पिछले एक हफ्ते तो परेशान सीगे किश्त का इंतजाम नहीं हो रहा और बहुत सारे लोगों को पूछा कि सानू पैसे उधार दे दो फिर क्यों होया मैं हाँ सारे जिन्हों को पुछती थी सवेरे हाँ कर देनी तो शाम ना कर देनी तो मैं बहुत ज़्यादा जाने की परेशान हुई पी सी है हार के फिर मैं अपनी एल सी डी भी वेचने तैयार सी इन्होंने ये फैसला लिया कि मैं अपने घर की जी एल सी डी आेच के जिदा मैं जिदा मैं उन्हें अपने किश्त वास्ते इंतजाम करना वा और फिर इन्होंने प्रोफेसर जी को फोन करने शुरू किए किन्ने फोन किए मैं अपनी किन्ने को कितने जने के दिहाड़ी जी जिन्नी बारी कर दी उन्नी बारी फोन चकते सी और प्रोफेसर जी ने तुहाडा फोन चकिया हाँ जी फिर उस मेनु भी बेटा गलत काम नहीं करना जानी के अंदर वड़ के मैं कुछ अपने जिंदगी जानी के कर लगी सी मेरा बेटा आया जानी मैं बचाया कहता मम्मा मैं आंदे वाले देख के फिर बाहर निकली एक दम फिर मैंने पास्टर वर्जन ने कहा भी इदा करो बेटा गलत काम कोई नहीं करना 3 घंटे प्रे करो तो फोन नहीं किसी का भी चकना मैं फोन नहीं चकिया तो उस बंदे का मैं फोन आ गया
ਕਹਿੰਦਾ ਭੈਣ ਜੀ ਆਣ ਕੇ ਕਿਸ਼ਤ ਲੈ ਜਾਓ, ਕਹਿੰਦਾ ਇੰਤਜ਼ਾਮ ਹੋ ਗਿਆ ਵਾ। ਹਾਲੇਲੂਇਆ। ਸਾਡੇ ਨਾਲ ਇੱਦਾਂ ਹੁੰਦਾ ਵਾ, ਤੁਹਾਡੇ ਨਾਲ ਇੱਦਾਂ ਹੋਏਗਾ, ਹੁੰਦਾ ਹੋਏਗਾ ਕਿ ਜਦੋਂ ਤੁਸੀਂ ਦੁਆ ਕਰਦੇ ਆ, ਜਦੋਂ ਤੁਸੀਂ ਬੜੇ ਪਰੇਸ਼ਾਨ ਹੁੰਦੇ ਆ ਔਰ ਪਰੇਸ਼ਾਨੀ ਵਿੱਚ ਦੁਆ ਕਰਦੇ ਆ ਔਰ ਸ਼ੈਤਾਨ ਨੇ ਤੁਹਾਡੇ ਦਿਮਾਗ ਨਾਲ ਖੇਡਦਾ ਵਾ, ਤੁਹਾਡੇ ਦਿਮਾਗ ਵਿੱਚ ਪੁੱਠੀਆਂ ਪੁੱਠੀਆਂ ਗੱਲਾਂ ਪਾਉਂਦਾ ਵਾ। ਸ਼ੈਤਾਨ ਨੇ ਸਿਸਟਰਾਂ ਦੇ ਦਿਮਾਗ ਵਿੱਚ ਪੁੱਠੀ ਗੱਲ ਪਾਈ ਕਿ ਜਦੋਂ ਇਹਨਾਂ ਨੇ ਕੁੰਡਾ ਲਾ ਕੇ, ਜਦੋਂ ਪ੍ਰੋਫਿਟ ਜੀ ਨੇ ਕਿਹਾ ਸੀ ਭਾਈ 3 ਘੰਟੇ ਦੁਆ ਕਰਨੀ ਆ ਔਰ ਜਦੋਂ ਇਹਨਾਂ ਨੇ ਮਨ ਬਣਾਇਆ ਦੁਆ ਕਰਨ ਦਾ, ਇਹਨਾਂ ਨੇ ਕੁੰਡਾ ਲਾ ਲਿਆ ਆਪਣੇ ਕਮਰੇ ਦਾ ਔਰ ਦੁਆ ਕਰਨੀ ਸ਼ੁਰੂ ਕਰ ਦਿੱਤੀ ਔਰ ਸ਼ੈਤਾਨ ਨੇ ਇਹਨਾਂ ਦੇ ਮਨ ਵਿੱਚ ਪਾਇਆ ਕਿ ਤੂੰ ਹੁਣ ਇੱਦਾਂ ਕਰ, ਕੁੰਡਾ ਲਾ ਲਿਆ ਵਾ, ਕੋਈ ਨਹੀਂ ਕਿਸੇ ਨੂੰ ਕੁਛ ਨਹੀਂ ਪਤਾ, ਤੇ ਤੂੰ ਇੱਦਾਂ ਕਰ ਸੁਸਾਈਡ ਕਰ ਲਾ। ਔਰ ਇਹਨਾਂ ਦੇ ਮਨ ਵਿੱਚ ਖਿਆਲ ਚੱਲਦੇ ਸੀਗੇ ਕਿ ਸਾਡੇ ਲਈ ਪਰਮੇਸ਼ਵਰ ਇਹਨਾਂ ਦੇ ਬੇਟੇ ਨੂੰ ਭੇਜਿਆ। ਇਹਨਾਂ ਦਾ ਛੋਟਾ ਬੇਟਾ ਸੀਗਾ, ਉਹਨੇ ਬੂਹਾ ਖੋਲਿਆ, ਕੁੰਡਾ ਖੜਕਾਇਆ ਔਰ ਜਦੋਂ ਇਹਨਾਂ ਨੇ ਆਪਣੇ ਬੇਟੇ ਦਾ ਚਿਹਰਾ ਦੇਖਿਆ ਤਾਂ ਇਹਨਾਂ ਦਾ ਸਾਰਾ ਜੋ ਇਹਨਾਂ ਦਾ ਪਲਾਨ ਸੀਗਾ ਦਿਮਾਗ ਵਿੱਚ ਚੱਲ ਰਿਹਾ ਸੀਗਾ, ਉਹ ਸਾਰਾ ਪਰਮੇਸ਼ਵਰ ਦੀ ਕਿਰਪਾ ਨਾਲ ਦੂਰ ਹੋ ਗਿਆ ਔਰ ਇਹਨਾਂ ਨੇ ਰੋ ਰੋ ਕੇ ਦੁਆ ਕੀਤੀ। ਉਸ ਤੋਂ ਬਾਅਦ ਕੀ ਹੋਇਆ? ਉਸ ਤੋਂ ਬਾਅਦ ਜਿਵੇਂ ਕਿ ਮੈਂ 11,000 ਰੁਪਇਆ ਕਿਸ਼ਤ ਵੀ ਦੇ ਦਿੱਤੀ ਅਤੇ ਜਿਹਦੇ ਕੋਲ ਕਿਸ਼ਤ ਲੈਣ ਗਈ ਉਹ ਕਹਿੰਦੇ ਭੈਣ ਜੀ ਜਿਹੜੇ ਤੁਹਾਡੇ 10% ਦੇ ਪੈਸੇ ਆ ਨਾ, ਅਤੇ ਮੈਂ ਤੁਹਾਨੂੰ ਜਾਣੀ ਕਿ 2,00,000 ਰੁਪਇਆ ਦੇ ਦਾਂਗਾ ਅਤੇ ਤੁਸੀਂ ਆ ਜਾਇਓ। ਪਰਮੇਸ਼ਵਰ ਨੇ ਇਹਨਾਂ ਵਾਸਤੇ ਡਿਵਾਈਨ ਹੈਲਪਰ ਦਾ ਵੀ ਇੰਤਜ਼ਾਮ ਕੀਤਾ ਵਾ ਔਰ ਜੋ ਮੰਨ ਗਿਆ ਵਾ ਕਹਿੰਦਾ ਤੁਹਾਡਾ ਜਿੰਨਾ ਵੀ 10% ਦੇ ਪੈਸਾ ਵਾ ਸਾਰਾ ਮੈਂ ਦਊਂਗਾ। ਖੁਦਾ ਦੀ ਤਾਰੀਫ ਕਰਾਂਗੇ ਜ਼ੋਰ ਨਾਲ ਇਸ ਅਦਭੁਤ ਗਾਈ ਵਾਸਤੇ। ਹੁਣ ਤੇਰਾ ਚੱਲਣਾ ਨੇ ਬਸ ਨਹੀਂ ਕਦੀ ਪੀਏ, ਹੁਣ ਤੇਰਾ ਚੱਲਣਾ ਨੇ ਬਸ ਨਹੀਂ ਕਦੀ ਪੀਏ, ਮੇਰਾ ਖੁਦਾ ਬਾਪ ਮੇਰਾ ਸੱਚ ਨਹੀਂ ਕਦੀ ਪੀਏ, ਮੇਰਾ ਖੁਦਾ ਬਾਪ ਮੇਰਾ ਹੁਣ ਦਰਿਆ ਤੂੰ ਤੁੰਗ ਗਏ ਮਰਜ਼ੀ ਹੋਣ, ਅੱਕਣਾ ਨਹੀਂ, ਥੱਕਣਾ ਨਹੀਂ ਆ, ਲਗਾਤਾਰ ਦੁਆ ਕਰਨੀ ਆ। ਯਿਸੂ ਮਸੀਹ ਨੇ ਕਿਹਾ ਤੁਸੀਂ ਓਨੀ ਦੇਰ ਤੱਕ ਮੰਗਣਾ ਜਿੰਨੀ ਦੇਰ ਤੱਕ ਤੁਹਾਨੂੰ ਮਿਲ ਨਹੀਂ ਜਾਂਦਾ। ਹਾਲੇਲੂਇਆ। ਖੁਦਾ ਤੁਹਾਨੂੰ ਬਹੁਤ ਬਹੁਤ ਆਸ਼ੀਸ਼ ਔਰ ਬਰਕਤ ਦੇਵੇ। ਮੈਂ ਕਿਹਾ ਵੀ ਤੁਸੀਂ ਮੇਰੀ ਮਦਦ ਕਰ ਦਿਓ। ਇਹਨਾਂ ਨੇ ਪ੍ਰੋਫਿਟ ਜੀ ਨੂੰ ਕੋਈ ਪੈਸੇ ਮੰਗੇ, ਮਤਲਬ ਇਸ ਹੱਦ ਤੱਕ ਪ੍ਰੈਸ਼ਰ ਵੱਧ ਗਿਆ ਸੀ ਦਿਮਾਗ ਤੇ ਕਿ ਇਹਨਾਂ ਨੇ ਪ੍ਰੋਫਿਟ ਜੀ ਨੂੰ ਵੀ ਕਿਹਾ ਕਿ ਪ੍ਰੋਫਿਟ ਜੀ ਅਗਰ ਤੁਹਾਡੇ ਹੋਏਗਾ ਤਾਂ ਤੁਸੀਂ ਦੇ ਦਿਓ। ਤੁਸੀਂ ਕਿਹਾ ਸੀ ਵੀ ਇੰਤਜ਼ਾਮ ਪੈਸਿਆਂ ਦਾ ਹੋ ਗਿਆ, 3 ਘੰਟੇ ਪ੍ਰੇ ਕਰੋ। ਆਮੇਨ। ਪ੍ਰਭੂ ਜੀ ਨੇ ਕਿਹਾ ਪ੍ਰਭੂ ਨੇ ਤੁਹਾਡਾ ਇੰਤਜ਼ਾਮ ਕਰ ਦਿੱਤਾ ਵਾ, ਬਸ ਤੁਸੀਂ ਬੈਠ ਕੇ ਦੁਆ ਕਰਨੀ ਆ। ਹਾਲੇਲੂਇਆ। ਤਾਰੀਫ ਕਰਾਂਗੇ ਜ਼ੋਰ ਨਾਲ। ਫਿਰ ਕੀਤਾ ਉਹਨਾਂ ਨੇ ਆਪਣੀ ਟੈਸਟਮਨੀ ਦੇ ਵਿੱਚ ਦੱਸਿਆ ਕਿ ਜਦੋਂ ਤੁਸੀਂ ਇਹਨਾਂ ਨੂੰ ਕਿਹਾ ਕਿ ਤੁਸੀਂ 3 ਘੰਟੇ ਪ੍ਰਾਰਥਨਾ ਕਰਨੀ ਆ ਔਰ ਜਦੋਂ ਅੰਦਰ ਗਏ ਪ੍ਰਾਰਥਨਾ ਕਰਨ ਦੇ ਲਈ ਤਾਂ ਸਿਸਟਰ ਦੱਸਦੇ ਨੇ ਕਿ ਮੈਂ ਰੋ ਰੋ ਕੇ ਪ੍ਰਾਰਥਨਾ ਕੀਤੀ ਔਰ ਮੈਂ ਫੀਲ ਕੀਤਾ ਕਿ ਕੋਈ ਮੇਰੇ ਪਿੱਛੇ ਖੜਾ ਆ ਔਰ ਸਿਸਟਰ ਦੱਸਦੇ ਨੇ ਮੈਂ ਪੂਰੇ 3 ਘੰਟੇ ਪ੍ਰਾਰਥਨਾ ਕੀਤੀ ਔਰ ਜਦੋਂ ਇਹ ਗਏ ਆ ਗੱਲਬਾਤ ਕਰਨ ਔਰ ਉਹਨਾਂ ਨੇ ਖੁਦ ਕਿਹਾ ਕਿ ਤੁਸੀਂ ਇੰਨੇ ਉਦਾਸ ਕਿਉਂ ਹੋ, ਮੈਨੂੰ ਦੱਸੋ ਤੁਹਾਡੀ ਕੀ ਪ੍ਰੋਬਲਮ ਹੈ। ਉਹਨਾਂ ਨੇ ਖੁਦ ਇਹਨਾਂ ਨੂੰ ਜੋ 11,000 ਰੁਪਇਆ ਕਿਸ਼ਤ ਸੀਗੀ ਉਹ ਆਪ ਦਿੱਤੀ ਔਰ ਜੋ 10% ਸੀਗਾ ਉਹਦੇ ਸਾਰਾ ਉਹਨਾਂ ਨੇ ਘਟਾ ਕੇ 5% ਤੇ ਇਹਨਾਂ ਨੂੰ ਪੈਸੇ ਦਿੱਤੇ ਨੇ। ਇਹ ਸਾਰਾ ਇੰਤਜ਼ਾਮ ਹੋ ਚੁੱਕਾ ਹੈ। ਇਸ ਸਾਰੀ ਗਵਾਹੀ ਦੇ ਲਈ ਪਰਮੇਸ਼ਵਰ ਦਾ ਦਿਲ ਤੋਂ ਧੰਨਵਾਦ ਕਰਦੀ ਹਾਂ। ਹਾਲੇਲੂਇਆ। ਸਰਨਜਨ ਸਿੰਘ ਮੇਰੀਆਂ ਤਸਵੀ 3 ਗਵਾਹੀਆਂ ਇਕੱਠੀਆਂ ਨੇ ਔਰ ਮੈਂ ਪ੍ਰਭੂ ਦਾ ਧੰਨਵਾਦ ਕਰਦਾ ਇਹਨਾਂ ਗਵਾਹੀਆਂ ਲਈ। 3 ਗਵਾਹੀਆਂ ਮੇਰੀ ਹਾਲੇਲੂਇਆ। ਔਰ ਪਹਿਲੀ ਗਵਾਹੀ ਮੇਰੀ ਇਹ ਹੈ ਕਿ ਪਿਛਲੇ ਹਫ਼ਤੇ ਮੈਨੂੰ ਕੁਛ ਪੈਸਿਆਂ ਦੀ ਜ਼ਰੂਰਤ ਸੀ ਔਰ ਮੈਂ ਕਿਸੇ ਦੇ ਦੇਣੇ ਸੀਗੇ ਅਤੇ ਮੇਰੇ ਕੋਲ ਹੈ ਨਹੀਂ ਸੀ ਔਰ ਮੈਂ ਪਾਸੇ ਤੋਂ ਗਿਆ। ਮੈਂ ਕਿਹਾ ਪਾਸੇ ਵੀ ਮੈਂ ਬੜੀ ਪ੍ਰੋਬਲਮ 'ਚ ਤਾਂ ਮੈਂ ਕਿਸੇ ਦੇ ਪੈਸੇ ਦੇਣੇ ਆ ਔਰ ਦੇਣੇ ਵੀ ਮੈਂ ਅੱਜ ਆ ਤਾਂ ਇੰਤਜ਼ਾਮ ਨਹੀਂ ਮੇਰਾ ਕਿੱਥੋਂ ਹੋ ਰਿਹਾ। ਪਾਸੇ ਕਹਿੰਦੇ ਚਿੰਤਾ ਨਾ ਕਰ, ਪ੍ਰਭੂ ਨੇ ਇੰਤਜ਼ਾਮ ਕਰਤਾ ਔਰ ਮੈਂ ਘਰ ਗਿਆ ਅਤੇ ਇੰਤਜ਼ਾਮ ਹੋ ਗਿਆ। ਔਰ ਮੈਂ ਖੁਦਾ ਦਾ ਧੰਨਵਾਦ ਕਰਦਾ। ਔਰ ਉਸ ਤੋਂ ਬਾਅਦ 2-3 ਦਿਨਾਂ ਬਾਅਦ ਮੇਰਾ ਬੇਟਾ ਬਹੁਤ ਦੇਰ ਤੋਂ ਪਿੱਛੇ ਪਿਆ ਸੀ ਕਿ LCD ਲੈਣੀ। ਮੈਨੂੰ 2 ਸਾਲ ਹੋ ਗਏ ਕਿ ਮੈਂ 2 ਸਾਲ ਹੋ ਗਏ ਮੈਂ TV ਨੂੰ ਦੇਖਿਆ ਨਹੀਂ। ਮਤਲਬ ਅਸੀਂ ਤਾਂ ਬੰਦ ਹੀ ਕਰਤਾ ਸੀ TV ਦੇਖਣਾ ਅਤੇ 2 ਸਾਲ ਹੋ ਗਏ TV ਨੂੰ ਕਦੀ ਦੇਖਿਆ ਨਹੀਂ, ਕਦੀ ਕੋਈ ਗਾਣਾ ਨਹੀਂ ਸੁਣਿਆ, ਕੁਛ ਨਹੀਂ। ਆ ਹੁਣ ਮੇਰਾ ਬੇਟਾ ਬੜਾ ਜ਼ੋਰ ਪਾ ਰਿਹਾ ਸੀ ਪਾਪਾ ਨਹੀਂ LCD ਲੈਣੀ, ਮੈਂ ਗੇਮਾਂ ਖੇਡੀਆਂ। ਮੈਂ ਕਿਹਾ ਬੇਟਾ ਨਹੀਂ, ਅਸੀਂ LCD ਲਵਾਂਗੇ, ਪ੍ਰਭੂ ਦੇਗਾ। ਪਰ ਆਪਾਂ ਉਹਦੇ ਪ੍ਰਭੂ ਦੇ ਗੀਤ ਸੁਣਦੇ ਸਾਰੇ ਆਪਾਂ ਬੈਠ ਕੇ ਔਰ
इन्नी गल कही आप मैं गल की वाइफ ना मैं किसी तरह यार इंतजाम हो जाए पैसों का तो बच्चों एल सी डी लै दी असी दोनों ने प्रभु अगे प्रार्थना रखी और खुदा ने पैसों का इंतजाम किया ना ही एल सी डी आई और तीसरी मेरी गवाही ये है कि मेरी वाइफ को 2 साल हो गए से एक फोन से उनको टुटा सी फोन मेरी वाइफ सिलाई का काम करती कर सलवार सी और यदा फोन टुटा सी फोन से सही तरह आवाज़ नहीं आती 2 साल उ यूज करती थी है ना तो मैं बड़ी बारी कोशिश की कितों पैसों का इंतजाम करके इन फोन लै दूँ तो प्रभु ने खुदा ने इंतजाम किया तो अज मैं हमने आ देखो आ नव फोन 16,000 का ये हमने मैं फोन आया कि फोन लै जाओ प्रभु की ब्लेसिंग दोनों बच्चों को सिस्टर राज नंदनपुर तो सिस्टर दास जी ने कि परमेश्वर जी ने इन्हें परिवार को पूरा महीना संभाल के रखा हर एक लोड़ जरूरत नो पूरा किया है इसलिए परमेश्वर का दिल तो धन्यवाद करते हैं सारी महिमा ते जलाल परमेश्वर जी दे नाम गवाइया सुन के शैतान रोवेगा गवाइया 10 बजे तक स्टार्ट कर दे हालेलुया सिस्टर किरण जी रविदास नगर तो सिस्टर किरण जी रविदास नगर तो इसे से दास जी ने ये पिछले हफ्ते बहुत ज्यादा बीमार हो गई सी और इन्होंने लगातार प्रॉफिट जी को प्रार्थना करवाई हूँ सिस्टर जी बिल्कुल ठीक ने इसलिए परमेश्वर का धन्यवाद करते हैं और परमेश्वर जी ने इन्होंने इन्होंने परिवार को पूरा महीना संभाल के रखे हर एक लोड़ को जरूरत को पूरा किया है इसलिए भी ये परमेश्वर का दिल तो धन्यवाद करते हैं सारी हरमिंदो रविदास नगर तो इस से दसते ने कि इन्होंने तालू के उत्ते बहुत वीडी फेंसनी हो गई सी और इन्होंने पिछले वीक वर्शिप के रिसीव किया कि प्रभु तेरे को खाण के नाल मैं चंगी हो चुकी हाँ और सिस्टर जी दसते हैं कि वह फिंसनी हम पूरी तरह गायब हो चुकी है परमेश्वर ने मेरे छू के चंगा कर दिता इस चंगयाई के लिए परमेश्वर का दिल तो धन्यवाद मेरा लास्ट एक्सपीरियंस मतलब लास्ट संडे का एक्सपीरियंस यही है कि मैं ना बहुत ज़्यादा बेचैन सी तो
ਬ੍ਰੇਕ ਹੁੰਦਾ ਨਾ ਇੱਕ ਚੀਜ਼ ਹੁੰਦੀ ਆ ਬੰਦੇ ਨੂੰ ਅੰਦਰੋਂ ਅੰਦਰੋਂ ਖਾ ਰਹੀ ਆ ਬਟ ਮੈਨੂੰ ਪਤਾ ਹੀ ਨਹੀਂ ਚੱਲ ਰਿਹਾ ਸੀ ਉਹ ਕੀ ਆ ਮੈਂ ਬਹੁਤ ਜ਼ਿਆਦਾ ਪ੍ਰੇਅਰ ਕਰਨ ਦੀ ਵੀ ਕੋਸ਼ਿਸ਼ ਕਰ ਰਹੀ ਸੀ ਬਾਈਬਲ ਪੜ੍ਹਨ ਦੀ ਵੀ ਕੋਸ਼ਿਸ਼ ਕਰ ਰਹੀ ਸੀ ਬਟ ਨਹੀਂ ਹੋ ਪਾ ਰਿਹਾ ਸੀਗਾ ਕਿਹਾ ਸੀ ਕਿ ਕੋਈ ਚੀਜ਼ ਲਾਈਕ ਮੈਨੂੰ ਬਿਠਾ ਰਹੀ ਆ ਤਾਂ ਕਹਿ ਰਹੀ ਆ ਬੈਠੀ ਰਹਿ ਉੱਠਣਾ ਨਹੀਂ ਆ ਤੂੰ ਅਤੇ ਜਿੱਦਾਂ ਮਤਲਬ ਮੈਂ ਥੋੜ੍ਹਾ ਥੋੜ੍ਹਾ ਆਪਣੇ ਆਪ ਨੂੰ ਕਿਹਾ ਕਿ ਨਹੀਂ ਉੱਠ ਨਹੀਂ ਕਰਨਾ ਵਾ ਖੁਦਾ ਦੇ ਕੋਲ ਨੇੜੇ ਜਾਣਾ ਖੁਦਾ ਦੇ ਅਤੇ ਮੈਂ ਮਤਲਬ ਚਲੋ ਖੁਦਾ ਦੇ ਨਾਲ ਇੱਕ ਵਰਸ਼ਿਪ ਸੌਂਗ ਸੁਣ ਰਹੀ ਸੀਗੀ ਤਾਂ ਸੁਣਦੇ ਸੁਣਦੇ ਮੇਰੇ ਅੱਖਾਂ 'ਚ ਆਂਸੂ ਆ ਗਏ ਮੈਂ ਖੁਦਾ ਤੂੰ ਸੱਚੀ ਬਹੁਤ ਪਿਆਰ ਕੀਤਾ ਵਾ ਹੈ ਨਾ ਅਤੇ ਐਕਸਪਲੇਨ ਨਹੀਂ ਕਰ ਸਕਦੀ ਹੈਗੀ ਜਿੱਦਾਂ ਮੈਂ ਉਹਨੂੰ ਸੁਣਿਆ ਤਾਂ ਮੈਂ ਇੰਨਾ ਸਕੂਨ ਇੰਨੀ ਮਤਲਬ ਜਿਹੜੀ ਤਸੱਲੀ ਸੀ ਮੇਰੇ ਦਿਲ ਨੂੰ ਮਿਲੀ ਮੈਂ ਖੁਦਾ ਨੂੰ ਕਿਹਾ ਖੁਦਾ ਸੱਚ ਮੁੱਚ ਤੂੰ ਤਸੱਲੀ ਦਾ ਚਸ਼ਮਾ ਵਾ ਜਿਹੜਾ ਤੂੰ ਮੈਨੂੰ ਤਸੱਲੀ ਦਿੱਤੀ ਆ ਕਿ ਮੇਰੇ ਹਿਸਾਬ ਦੇ ਨਾਲ ਕਿ ਵੈਸੇ ਆਪਾਂ ਕਹਿ ਸਕਦੇ ਕਿ ਚਲੋ ਬੰਦਾ ਉਦਾਸ ਆ ਬਟ ਜਿਹੜੀ ਬੇਚੈਨੀ ਆ ਨਾ ਬੰਦੇ ਨੂੰ ਅੰਦਰੋਂ ਅੰਦਰੋਂ ਕਿਤੇ ਨਾ ਕਿਤੇ ਇੰਨਾ ਖਾ ਜਾਂਦੀ ਆ ਭਾਵੇਂ ਤੁਹਾਡੇ ਸਾਰਿਆਂ ਦੀ ਬੜੀ ਛੋਟੀ ਚੀਜ਼ ਹੋਵੇ ਬਟ ਇਹ ਮੈਨੂੰ ਬਹੁਤ ਮਤਲਬ ਇੱਦਾਂ ਇੱਕ ਤਰੀਕੇ ਨਾਲ ਦੱਬਣ ਟਾਈਪ ਕਰ ਰਹੀ ਸੀਗੀ ਬਟ ਖੁਦਾ ਨੇ ਮੈਨੂੰ ਆਜ਼ਾਦੀ ਦਿੱਤੀ ਉਸ ਚੀਜ਼ ਤੋਂ ਤਾਂ ਅੱਜ ਮੈਂ ਖੁਦਾ ਦੇ ਭਵਨ 'ਚ ਖੜੀ ਹੋ ਕੇ ਇੰਨੀ ਆਨੰਦ ਖੁਦਾ ਨੇ ਮੇਰੇ ਦਿਲ 'ਚ ਭਰਿਆ ਤਾਂ ਮੈਂ ਚਾਹੁੰਦੀ ਹਾਂ ਖੁਦਾ ਤੁਹਾਡੀ ਸਾਰਿਆਂ ਦੀ ਲਾਈਫ ਦੇ ਵਿੱਚ ਬਹੁਤ ਜ਼ਿਆਦਾ ਆਨੰਦ ਭਰੇ ਸਾਰਿਆਂ ਨੂੰ ਚਾਹੁੰਦੀ ਹਾਂ ਵਚਨ ਪੂਰਾ ਹੋਇਆ ਮੇਰੀ ਲਾਈਫ ਵਿੱਚ ਬਲਕਿ ਪਹਿਲੇ ਹੀ ਹੋ ਚੁੱਕੀ ਬਟ ਹੁਣ ਜ਼ਿਆਦਾ ਹੋ ਰਿਹਾ ਕਿ ਆਪ ਵਾਸਤੇ ਆਪਣਾ ਘਰਾਨਾ ਬਚਾ ਪਰਮੇਸ਼ਰ ਨੇ ਮੈਨੂੰ ਬਚਾਇਆ ਮੇਰੇ ਪੂਰੇ ਪਰਿਵਾਰ ਨੂੰ ਬਚਾਇਆ ਔਰ ਜਿਸ ਤਰ੍ਹਾਂ ਯਹੋਸ਼ੂਆ ਕਹਿੰਦਾ ਸੀਗਾ ਕਿ ਮੈਂ ਤੇ ਮੇਰਾ ਪਰਿਵਾਰ ਤੇ ਪਰਮੇਸ਼ਰ ਜਹੋਵਾ ਪਰਮੇਸ਼ਰ ਦੀ ਮਹਿਮਾ ਕਰਾਂਗੇ ਅਸੀਂ ਉਸੇ ਦੀ ਉਪਾਸਨਾ ਕਰਾਂਗੇ ਉਸ ਤੋਂ ਇਲਾਵਾ ਕਿਸੇ ਹੋਰ ਵੱਲ ਤੱਕਾਂਗੇ ਵੀ ਨਹੀਂ ਔਰ ਅੱਜ ਮੇਰਾ ਪੂਰਾ ਪਰਿਵਾਰ ਇਸੇ ਕੰਮ ਵਿੱਚ ਜੁਟਿਆ ਹੋਇਆ ਜਿਸ ਤਰ੍ਹਾਂ ਪਰਮੇਸ਼ਰ ਦੇ ਕੰਮ ਇੱਥੇ ਹੋ ਰਹੇ ਆ ਫੌਰਨ ਜੋ ਮੇਰਾ ਬ੍ਰਦਰ ਬਹੁਤ ਸ਼ਾਇਦ ਫੀਲ ਕਰ ਰਿਹਾ ਸੀ ਅੱਜ ਅੱਗੇ ਚੱਲ ਕੇ ਇਵੈਂਜਲਿਜ਼ਮ ਕਰ ਰਿਹਾ ਪਰਮੇਸ਼ਰ ਸ਼ੁਭ ਸਮਾਚਾਰ ਨੂੰ ਸੁਣਾ ਰਿਹਾ ਔਰ ਉਸ ਜਗ੍ਹਾ ਤੇ ਅੱਜ ਮੀਟਿੰਗ ਵੀ ਹੋਣ ਜਾ ਰਹੀ ਹੈ ਪਰਮੇਸ਼ਰ ਦੇ ਸਾਨੂੰ ਗ੍ਰਹਿ ਲਈ ਮੈਂ ਧੰਨਵਾਦ ਕਰਦੀ ਹਾਂ ਹਾਲੇਲੂਇਆ ਔਰ ਮੇਰੀ ਬੇਟੀ ਦੀ ਗੈਸਟ ਬਣੀ ਹੈ ਕਿ ਇਹ ਵਰਸ਼ਿਪ ਕਰ ਰਹੀ ਸੀ ਆਪਣੇ ਰੂਮ ਵਿੱਚ ਬੈਠ ਕੇ ਪ੍ਰਾਰਥਨਾ ਕਰ ਰਹੀ ਸੀਗੀ ਔਰ ਜਦੋਂ ਇਹ ਪ੍ਰਾਰਥਨਾ ਕਰ ਰਹੀ ਸੀਗੀ ਪਰਮੇਸ਼ਰ ਦਾ ਅਭਿਸ਼ੇਕ ਇਹਦੇ ਉੱਪਰ ਆਇਆ ਔਰ ਇਹਦੇ ਹੱਥਾਂ ਦੇ ਉੱਪਰ ਇੰਨਾ ਜ਼ਿਆਦਾ ਆਇਲ ਆਇਆ ਔਰ ਇੱਕ ਖੁਸ਼ਬੂ ਇਸ ਨੂੰ ਫੀਲ ਹੋ ਰਹੀ ਸੀਗੀ ਔਰ ਜਦੋਂ ਵੀ ਹੁਣੇ ਪ੍ਰਾਰਥਨਾ ਕਰ ਰਹੀ ਉਸ ਖੁਸ਼ਬੂ ਨੇ ਫੀਲ ਉਹ ਟੱਚ ਉਹ ਅਭਿਸ਼ੇਕ ਇਸ ਬੇਟੀ ਨੂੰ ਛੂ ਰਿਹਾ ਔਰ ਉਸੇ ਖੁਸ਼ਬੂ ਨੂੰ ਫੀਲ ਕਰ ਰਹੀ ਔਰ ਆਇਲ ਇੰਨਾ ਜ਼ਿਆਦਾ ਇਸ ਦੇ ਥੱਲੇ ਆ ਰਿਹਾ ਕਿ ਟੱਪ ਰਿਹਾ ਸੀਗਾ ਹਾਲੇਲੂਇਆ ਹਾਲੇਲੂਇਆ ਖੁਦਾਵੰਦ ਨੇ ਇਸ ਨੂੰ 10 ਦਿਨਾਂ ਦੇ ਵਿੱਚ ਇੰਨਾ ਜ਼ਿਆਦਾ ਬਲੈਸ ਕੀਤਾ ਕਿਉਂ ਕਿਉਂਕਿ ਇਹਨੇ ਪਰਮੇਸ਼ਰ ਦੇ ਨਾਲ ਸਮੇਂ ਬਿਤਾਉਣਾ ਸ਼ੁਰੂ ਕੀਤਾ ਇਹਨੇ ਪ੍ਰੋਮਿਸ ਕਰ ਲਿਆ ਵਾਅਦਾ ਕਰ ਲਿਆ ਖੁਦਾਵੰਦ ਦੇ ਨਾਲ ਖੁਦਾਵੰਦ ਮੈਂ ਤੇਰੇ ਨਾਲ ਸਮੇਂ ਬਿਤਾਵਾਂਗੀ ਔਰ ਜਿਸ ਤਰ੍ਹਾਂ ਨੇ ਸਮੇਂ ਬਿਤਾਉਣਾ ਸਟਾਰਟ ਕੀਤਾ ਔਰ ਇਹ ਬਲੈਸ ਹੋ ਗਈ ਹੈ ਔਰ ਪ੍ਰੋਫਿਟ ਜੀ ਜਦੋਂ ਵੀ ਸਾਡੇ ਘਰ ਜਾਂਦੇ ਸੀਗੇ ਔਰ ਇਹੀ ਬੋਲਦੇ ਸੀ ਇਹਨੂੰ ਬੇਟਾ ਤੂੰ ਪ੍ਰੇਅਰ ਕਰਦੀ ਹੈ ਇਹਨੇ ਕਹਿੰਦਾ ਹਾਂਜੀ ਪ੍ਰੋਫਿਟ ਜੀ ਮੈਂ ਪ੍ਰੇਅਰ ਕਰਦੀ ਹਾਂ ਕਹਿੰਦੇ ਇਕੱਲੇ ਨਹੀਂ ਕਰਦੀ ਲੱਗਦਾ ਕਹਿੰਦੇ ਹਾਂ ਜਦੋਂ ਮੰਮਾ ਕਰਦੇ ਮੈਂ ਲਾਗੇ ਬਹਿ ਕੇ ਕਰਦੀ ਕਹਿੰਦੇ ਇਕੱਲੇ ਕਰਨਾ ਦਰਵਾਜ਼ਾ ਬੰਦ ਕਰਕੇ ਫਿਰ ਦੇਖੀ ਪਰਮੇਸ਼ੁਰ ਦਾ ਅਦਭੁਤ ਤੇਰੇ ਅੰਦਰ ਇੰਨਾ ਲਾਈਫ ਕੀ ਹੋਏਗਾ ਮੈਂ ਤੈਨੂੰ ਦੱਸ ਨਹੀਂ ਸਕਦਾ ਕਹਿੰਦੇ ਤੂੰ ਆਪਣੇ ਮੂੰਹ ਤੋਂ ਕਹਿਣਾ ਹਰ ਵਾਰ ਪ੍ਰੋਫਿਟ ਜੀ ਬੋਲ ਕੇ ਆਉਂਦੇ ਸੀਗੇ ਔਰ ਮੈਨੂੰ ਵੀ ਕਹਿੰਦੇ ਸੀ ਕਹਿੰਦੇ ਭੈਣ ਤੁਹਾਡੇ ਤੋਂ ਮਸਾ ਜੋ ਅਭਿਸ਼ੇਕ ਹੈ ਕੁਛ ਮਿੰਟ ਤੁਹਾਡੀ ਬੇਟੀ ਦੇ ਉੱਪਰ ਡਬਲ ਮਸਾ ਡਬਲ ਅਭਿਸ਼ੇਕ ਹੋਏਗਾ ਮੇਰੀ ਗਵਾਹੀ ਨਹੀਂ ਮੇਰੀ ਭਰਜਾਈ ਮੇਰੀ ਭਰਜਾਈ ਦੇ ਪਹਿਲਾਂ 3 ਸਾਲ ਪਹਿਲਾਂ ਉਹਦੇ ਲੀਵਰ ਦਾ ਆਪਰੇਸ਼ਨ ਹੋਇਆ ਉਹਦੇ 3 ਸੋਲੀਆਂ ਸੀ ਅਤੇ ਹੁਣ ਉਹਦੇ ਅਚਾਨਕ ਕਿਤੇ 3 ਸਾਲ ਬਾਅਦ ਉਹਦੇ ਦਰਦ ਮੌਜੂਦ ਸੀ ਅਤੇ ਉਹਨੇ ਭਲਾਖ ਸਕੈਨ ਕਰਾਈ ਭਲਾਖ ਵਾਲਿਆਂ ਨੇ ਕੋਈ ਦੂਥਲੇ ਭੇਜਿਆ ਕੋਈ ਦੂਥਲੇ ਸਕੈਨ ਕਰਾਈ ਸਕੈਨ ਦੇ ਵਿੱਚ ਉਹਦੇ ਗੋਡਾ ਵੀ ਖਰਾਬ ਆ ਗਿਆ ਫਿਰ ਉਹਦੇ ਪੱਥਰੀਆਂ ਬੇਅੰਤਾਂ ਗਈਆਂ ਫਿਰ ਉਹਦੇ ਹਮਲੀਆਂ ਦਾ ਵੀ ਉਹਦੇ ਆ ਗਿਆ ਅਤੇ ਉਹਨਾਂ ਨੇ ਕਿਹਾ ਵੀ ਤੁਸੀਂ ਅੱਗੇ ਵੀ ਕਿਤੇ ਕਰਾਇਆ ਹੋਇਆ ਆਪਰੇਸ਼ਨ ਉਹ ਕਹਿੰਦੀ ਹਾਂ ਹੋਇਆ ਮੈਂ ਜਦੋਂ ਮੈਨੂੰ ਪਤਾ ਲੱਗਾ ਤਾਂ ਮੈਂ ਰੱਬ ਦੇ ਦਾਸ ਨੂੰ ਕਹਿੰਦੀ ਹਾਂ ਮੈਂ ਕਹਿ ਮੈਨੂੰ ਬਹੁਤ ਘਬਰਾਹਟ ਆਉਂਦੀ ਹੈ ਕਹਿੰਦਾ ਤੂੰ ਡਰਨਾ ਤੇਰਾ ਆਪਰੇਸ਼ਨ ਮੰਮੀ
ਵਧੀਆ ਉਹਦਾ ਹੋਊਗਾ। ਜਦੋਂ ਸਕੈਨਿਕ ਲੈ ਕੇ ਜਾਂਦੀ ਰਹੀ ਉਹਨੇ ਪੂਰਾ ਜਲੰਧਰ ਘੁੰਮ ਦਿੱਤਾ, ਉਹਨੂੰ ਕਿਸੇ ਨੇ ਹਾਂ ਨਹੀਂ ਕੀਤੀ। ਉਹ ਇਹੋ ਕਹਿੰਦਾ ਸੀ ਵੀ ਰਿਸਕੀ ਆ, ਪਰੇਸ਼ਾਨ ਰਿਸਕੀ ਆ, ਮੈਂ ਫਿਰ ਦੁਆ ਕਰਾਉਂਦੀ ਰਹੀ ਜੀ। ਉਹਨੂੰ ਸਾਰੀ ਚੜਾਈ ਜਾਂਦੇ ਆ ਉਹਨੂੰ, ਉਹਨਾਂ ਨੇ ਅੰਮ੍ਰਿਤਸਰ ਕਿਸੇ ਨੂੰ ਭੇਜਿਆ ਤੇ ਅੰਮ੍ਰਿਤਸਰੋਂ ਗਈ ਨੇ। ਫਿਰ ਗੁਰੂ ਨਾਨਕ ਹੋਸਪਿਟਲ ਆਈ, ਉਹਨਾਂ ਨੇ ਜੋਸ਼ੀ ਹੋਸਪਿਟਲ ਦੇ ਲਾਗੇ ਕੋਈ ਹੋਸਪਿਟਲ ਆ, ਉਹ ਡਾਕਟਰ ਸਾਡੇ ਕਰਤੂਤਲੇ ਦਾ ਗਿਆ। ਜਦੋਂ ਉਹਨੂੰ ਸਕੈਨਿੰਗ ਦਿਖਾਈ, ਸਾਰਾ ਕੁਛ ਦਿਖਾਇਆ, ਉਹ ਕਹਿੰਦਾ ਮੇਰੀ ਸਮਝ 'ਚ ਏਰੀਆ ਆ ਚੁੱਕੀ ਆ। ਜਿਹੜੀ ਉਹਦੇ ਲੀਵਰ 'ਚ ਰਸੌਲੀਆਂ ਸੀ ਨਾ, ਇੱਕ ਤਾਂ ਪੱਥਰ ਬਣ ਗਈ ਹੋਈ ਜਿੱਦਾਂ ਬੋਲ ਹੁੰਦੀ ਹੈ, ਦੋ ਪਾਣੀ ਵਾਲੀਆਂ ਆ। ਉਹਨਾਂ ਨੇ ਕਿਹਾ ਕਦ ਵੀ ਤੇਰਾ ਮਤਲਬ ਦੀਦੀ ਕਿਤੇ ਮਾੜਾ ਮੋਟਾ ਫਿਸ ਗਈਆਂ ਤੇਰੀ ਜਾਨ ਖਤਮ। ਮੈਂ ਦੁਆ ਕਰਾਉਂਦੀ ਰਹੀ ਜੂਨ, ਮੈਂ ਪਾਸਟਰ ਜੀ ਨੂੰ ਕਹਿਣਾ ਦੂੰਗਾ। ਮੈਂ ਪਿਛਲੇ ਐਤਵਾਰ ਕਰਾ ਕੇ ਗਈ ਅਤੇ ਉਹਨੂੰ ਸੋਮਵਾਰ ਸੱਦਿਆ, ਪਰ ਮੈਨੂੰ ਉਹ ਦੱਸਦੇ ਨਹੀਂ ਸੀ ਵੀ ਤੂੰ ਪ੍ਰੇਸ਼ਨ ਸਾਡਾ ਹੋਣਾ ਜਾਂ ਨਹੀਂ। ਉਹ ਕਹਿੰਦਾ ਕਹਿੰਦੀ ਸੀ ਭੈਣ ਮੈਂ ਜਾਣਾ ਆ, ਕੋਈ ਨਹੀਂ ਤੂੰ ਘਬਰਾ ਨਾ, ਮੈਂ ਭੈਣ ਜਾਣਾ ਆ। ਮੈਂ 5 ਵਜੇ ਫੋਨ ਕੀਤਾ, ਮੈਂ ਕਿਹਾ ਉਹਦੀ ਬੇਟੀ ਨੇ ਚੱਕਿਆ, ਮੇਰੀ ਭਤੀਜੀ ਨੇ। ਮੈਂ ਕਿਹਾ ਰਿੰਪੀ ਕਿੱਦਾਂ ਬੇਟੇ? ਮੰਮੀ ਦਾ ਕਹਿੰਦੀ ਪੂਰਾ ਆਪਰੇਸ਼ਨ ਬਹੁਤ ਵਧੀਆ ਹੋ ਗਿਆ, ਉਹਨਾਂ ਨੇ ਪਿੱਛਿਓਂ ਵੀ ਕੀਤਾ ਉਹਦੇ ਆਪਰੇਸ਼ਨ। ਕਹਿੰਦੀ ਅੱਧੀ ਡੱਬੀ ਸਾਨੂੰ ਉਹਨਾਂ ਦੀ ਦੇ ਗਏ ਆ ਪੱਥਰੀਆਂ ਦੀ। ਮੈਂ ਕਿਹਾ ਇੰਨੀਆਂ ਸੀ ਉਹਦੇ? ਕਹਿੰਦੀ ਹਾਂ ਭੂਆ। ਉਹਨੂੰ ਦੂਏ ਦਿਨ ਮੰਗਲਵਾਰ ਛੁੱਟੀ ਮਿਲ ਗਈ, ਹੁਣ ਉਹ ਇਸ ਟਾਈਮ ਆਪਣੇ ਘਰ ਵਾ। ਤੇ ਮੈਂ ਬਹੁਤ ਖੁਦਾ ਦਾ ਧੰਨਵਾਦ ਕਰਦੀ, ਉਹਨੂੰ ਬਹੁਤ ਮੌਤ ਦੀ ਜ਼ਿੰਦਗੀ ਬਖਸ਼ੀ ਹੋ ਗਈ ਅਤੇ ਉਹਦੇ ਟੀਚਰ ਪਿਛਲੇ 17 ਸਾਲ ਤੋਂ ਸਰਵਿਸ ਕਰ ਰਹੇ ਹਾਂ, ਔਰ ਇਸ ਵਾਰ ਇੱਕ ਓਪਰਚੁਨਿਟੀ ਸੀ ਕਿ ਸਹੋਦਿਆ ਇੱਕ NGO ਆ, ਇੰਸਟੀਟਿਊਸ਼ਨ ਆ ਜਿਹੜਾ ਕਿ ਕਲਚਰ ਐਕਟੀਵਿਟੀਜ਼ ਕਰਾਉਂਦਾ। ਉਹਦੇ ਵਿੱਚ ਫਸਟ ਟਾਈਮ ਟੀਚਰਾਂ ਦਾ ਕੰਪੀਟੀਸ਼ਨ ਸੀਗਾ, ਰਾਈਟਿੰਗ ਕੰਪੀਟੀਸ਼ਨ, ਸਹੋਦਿਆ ਕੁਛ ਕਰ ਦਿਖਾਉਣਾ ਰਾਈਟਿੰਗ ਕੰਪੀਟੀਸ਼ਨ ਟੀਚਰਸ, ਅਤੇ ਉਹਦੇ ਵਿੱਚ ਪਰਮੇਸ਼ੁਰ ਨੇ ਮੈਨੂੰ ਮੌਕਾ ਦਿੱਤਾ ਔਰ ਪ੍ਰਿੰਸੀਪਲ ਦਾ ਫੇਥ ਸੀਗਾ ਕਿ ਨਾ ਤੂੰ ਆਪ ਲਿਖ ਔਰ ਇਹਨੂੰ ਕੰਪਲੀਟ ਕਰ, ਔਰ ਮੈਂ ਆਪੇ ਖੁਦਾ ਨੇ ਮੈਨੂੰ ਲਿਖਾਇਆ ਔਰ ਉਹ ਗਾਣਾ ਲਿਖਿਆ ਔਰ ਉਹਦੀ ਰਿਕਾਰਡਿੰਗ ਕਰਾਈ ਸਟੂਡੀਓ 'ਚ ਔਰ ਉੱਥੇ ਕੰਪਟੀਸ਼ਨ 'ਚ ਭੇਜਿਆ, ਔਰ ਅੱਜ ਉਹਨਾਂ ਨੇ ਪਾ ਦਿੱਤਾ ਕਿ ਸਾਰੇ ਜੱਜਸ ਨੇ ਪੁਲਿਸ DAV ਦਾ ਗਾਣਾ ਫਸਟ ਕਰਤਾ। ਮੈਂ ਪਰਮੇਸ਼ੁਰ ਦਾ ਧੰਨਵਾਦ ਕਰਦਾ ਔਰ ਪ੍ਰੋਫਿਟ ਜੀ ਦਾ ਵੀ ਧੰਨਵਾਦ ਕਰਦਾ ਜੋ ਸਾਡੇ ਲਈ ਦਿਨ ਰਾਤ ਪ੍ਰਾਰਥਨਾਵਾਂ 'ਚ ਲੱਗੇ ਰਹਿੰਦੇ ਨੇ। ਤੁਹਾਡੀ ਲਾਈਫ ਕਿਵੇਂ ਚੇਂਜ ਹੋਈ? ਮੇਰੀ ਲਾਈਫ ਚੇਂਜ ਹੋ ਗਈ ਹੈ, ਬਹੁਤ ਜ਼ਿਆਦਾ ਚੇਂਜ ਹੋ ਗਈ। ਮੈਂ ਬਹੁਤ ਆਨੰਦਿਤ ਹਾਂ। ਪ੍ਰਭੂ ਦੇ ਆਉਣ 'ਚ ਕਿੱਦਾਂ ਘਟਨਾ ਕੀ ਹੋਇਆ? ਬਹੁਤ ਭੈੜੀ ਸੀ। ਤੁਹਾਨੂੰ ਕਿਵੇਂ ਦੱਸਿਆ ਯਿਸੂ ਮਸੀਹ ਦੇ ਬਾਰੇ? ਮੈਂ ਸਕੂਲ ਦੇ ਵਿੱਚ ਜਦੋਂ ਸੀਗਾ ਅਤੇ ਸਾਨੂੰ ਖਾਂਬਰੇ ਚਰਚ ਤੋਂ ਜਿੱਦਾਂ ਸਾਡੇ ਸਕੂਲ 'ਚ ਇੱਕ ਟੀਚਰ ਆ, ਮੇਰਾ ਕੁਲੀਗ ਆ ਫਰਾਂਸਿਸ, ਉਹਨੇ ਖਾਂਬਰੇ ਚਰਚ ਬਾਰੇ ਦੱਸਿਆ ਅਤੇ ਮੈਂ ਅਤੇ ਮੇਰਾ ਦੋਸਤ ਦੋਵੇਂ ਟੀਚਰਾਂ ਸੀ, ਅਸੀਂ ਉੱਥੇ ਗਏ ਹਾਂ। ਸਾਨੂੰ ਮਤਲਬ ਕਾਫੀ ਚੰਗਾ ਲੱਗਾ, ਔਰ ਜਿੱਦਾਂ ਪ੍ਰਭੂ ਨੇ ਚੁਣਨਾ ਹੁੰਦਾ ਨਾ, ਉੱਥੇ ਮੈਨੂੰ ਜਾਣਾ ਅੱਛਾ ਲੱਗਾ। ਬਾਅਦ 'ਚੋਂ ਮੈਂ 1-2 ਵਾਰੀ ਗਿਆ ਅਤੇ ਬਾਅਦ 'ਚ ਮੈਂ ਮੇਰੇ ਚਾਚਾ ਜੀ ਆ ਸੋਮਨਾਥ ਜੀ, ਹੁਣ ਉਹਨਾਂ ਨੇ ਆਉਣਾ ਛੱਡਤਾ, ਔਰ ਚਿੰਕੀ ਦੇ ਫਾਦਰ, ਚਿੰਕੀ ਨੂੰ ਜਾਣਦੇ ਹੋ ਨਾ ਸਾਰੇ, ਚਿੰਕੀ ਦੇ ਫਾਦਰ, ਔਰ ਇਹ ਇੱਥੇ ਆਉਂਦੇ ਹੁੰਦੇ ਸੀਗੇ। ਮੈਂ ਕਿਹਾ ਯਾਰ ਮੈਨੂੰ ਵੀ ਲੈ ਕੇ ਜਾਓ, ਮੈਂ ਬੜਾ ਮੁਸੀਬਤਾਂ 'ਚ ਫਸ ਗਿਆ, ਕਰਜ਼ੇ ਚੱਕ ਲਏ, ਬੜੇ ਸਰਕਮਸਟਾਂਸਿਸ ਉੱਦਾਂ ਦੇ ਹੋ ਗਏ,
फिर मैं चाचे ने कहा मैनू ही लै जा करो जितने तुम जाने इन्हों को गड्डी सी इन्होंने कहा चल तू आ जा कर मैंने छुट्टियां थी समर वेकेशन तो फिर मैं पास्टिंग के कोल आया पास्टिंग मैं प्रचार फस्ट टाइम सुनया मेरे दिल में इदा छू गया कि बस मैं क्या इतने उधार हो सकता होर कि नहीं फिर मैं कंटिन्यू आना शुरू किया उस दिनों से तुम यकीन नहीं करना कि परमेश्वर मैं घट जानता सी बट मेरे उत्ते इन्ना अनुग्रह और इन्ना फसल होया परमेश्वर का मेरा 12-13 लाख का कर्जा सी मेरा 7 लाख का रह गया वो 5 लाख कितना उतरिया मैं नहीं समझ आई और बाद चो फिर मैं मेरा ना मन मोड़ा खा गया फिर मैं इधर उधर भड़कना शुरू करता क्योंकि साढ़े घर के सिर्फ मैं ही हाँ जिहड़ा कि परमेश्वर के नाल जुड़िया हुआ बाकी सारे माता राणी नाल जुड़े हुए घर च दो मंदिर और दिन रात सवेरे उठते सार ही पेटा ला देंगे बस उचे मैं कह प्रभु का गाँव ला सारे टुट के पैन दे नहीं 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 फिर इधर चलता रहा इधर बस ये एक्सप्लेन करने वाली गल नहीं है जो आनंद जो खुशी मैं महसूस होंगी है मैं लगता कि मैं सारे काम छड़ दिना पर इतने आना नहीं छड़ता ऐतवार को आप ही एक इदा का सिस्टम बन जाता है कि सवेरे उठते सार ही बस आना आना प्रभु खिच पा दिता और मैं मैनू नहीं लगता मैं कोई संडे मिस किया अज तक और हाँ जी इस हफ्ते बहुत बड़े बड़े काम हुए इस हफ्ते पास्टर जी ने मेरे लिए प्रोफेसर की है कि जल्द तेन 5 लाख की अमाउंट मिलने वाली हालेलुया और मैं लगता शुरू भी हो चुका है परमेश्वर जल्द ही बड़ी दवाई के साथ खड़ा करेगा और बहुत दवाइया ने जिड़िया मैं हजे देनिया ने पर मैं देनी अच्छे तरीके से जो लोग लाइफ काम होंगे देखते हैं जो अभी दोबारा वापस गड्डी से वापस आने मैं कहते प्रॉपर्टी अच्छ बहुत मजा आया अच्छ बहुत मजे का प्रभु का बहुत ठीक से और खुदा बंदा आपका मैं भी सुनया प्रॉपर जी ब्रदर श्याम लाल पहाड़ीपुर तो ये ब्रदर जी दसते हैं कि जो मैं अज सवेरे प्रार्थना के लिए उठिया 3 बजे तो इन्हों बहुत ज़्यादा डरावनी जिहड़ियां सुपने आए प्रार्थना के विच इन्होंने दर्शन में देखा कि बहुत ज़्यादा भूत चढ़ेलां इन्हों डरा रही ने आ रही ने इन्हों के कोल तो ब्रदर जी हुण दसते हैं कि जिदा ये चर्च के आए ने ब्रदर जी दसते हैं कि जो प्रॉफिट जी ने प्रार्थना की तो इन्होंने हुणे हुणे दर्शन देखा कि परमेश्वर जी आ इत्थे और चिट्टे कपड़ियां दे विच आ उन्होंने इन्हां नूं दो शब्द कहे ने परमेश्वर जी ने कहा कि तू डर ना तेरा घर जरूर बनेगा इस दर्शन दे लिए परमेश्वर दा धन्नवाद करते हालेलुया क्योंकि साडा रब जिंदा है तारियां दे नाल क्योंकि साडा रब जिंदा है।